ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਵਿੱਚ ਚੱਲਦੇ ਹਾਂ ਆਪਾਂ ਨਾਭੇ ਵਿਖੇ ਸਰਦਾਰ ਜੀ ਚਾਂਪ ਦੀ ਹੱਟ 'ਤੇ। ਇਹਨਾਂ ਨੇ ਆਪਣੀ ਦੁਕਾਨ ਪਟਿਆਲਾ ਗੇਟ ਨਾਭਾ ਵਿਖੇ, ਜਿੱਥੇ ਪਟਿਆਲਾ ਜਾਣ ਲਈ ਬੱਸ ਸਟਾਪ ਹੈ, ਪੈਟਰੋਲ ਪੰਪ ਦੇ ਨਾਲ ਬਿਲਕੁਲ ਨਾਲ ਹੀ ਇਹਨਾਂ ਨੇ ਆਪਣਾ ਅੱਡਾ ਬਣਾਇਆ ਹੋਇਆ ਹੈ। ਇਹ ਮਾਝਾ ਮਾਝੀ ਪਿੰਡ ਤੋਂ ਆਉਂਦੇ ਹਨ ਅਤੇ ਇਹਨਾਂ ਭਾਜੀ ਦਾ ਨਾਮ ਗੁਰਦੀਪ ਸਿੰਘ ਹੈ। ਇਹ ਇਹਨਾਂ ਦੀ ਚਾਂਪ ਪੂਰੇ ਨਾਭੇ ਵਿੱਚੋਂ ਸਭ ਤੋਂ ਵੱਧ ਮਸ਼ਹੂਰ ਅਤੇ ਵਧੀਆ ਅਤੇ ਸਵਾਦਿਸ਼ਟ ਹੁੰਦੀ ਹੈ। ਆ ਜਾਓ ਤੁਹਾਨੂੰ ਮਿਲਾਉਂਦੇ ਹਾਂ ਇਹਨਾਂ ਨਾਲ। ਇਹ ਰੋਸਟਡ ਮੋਮਜ਼, ਸਪਰਿੰਗ ਰੋਲ, ਪਨੀਰ ਟਿੱਕਾ ਅਤੇ ਮਸ਼ਰੂਮ ਟਿੱਕਾ ਇਹ ਬਹੁਤ ਹੀ ਵਧੀਆ ਅਤੇ ਸਵਾਦਿਸ਼ਟ ਬਣਾਉਂਦੇ ਹਨ ਅਤੇ ਰੇਟ ਵੀ ਭਾਜੀ ਦਾ ਬਿਲਕੁਲ ਬਰਾਬਰ ਹੀ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ। ਚਲੋ ਆਪਾਂ ਬਣਵਾਈ ਹੈ ਮਲਾਈ ਚਾਂਪ। ਇਸ ਨੂੰ ਰਾੜ ਰਹੇ ਨੇ ਕੋਲੇ ਦੀ ਛੇਕ ਦੇ ਉੱਪਰ, ਅਤੇ ਰੜਨ ਤੋਂ ਬਾਅਦ ਚੱਲਦੇ ਹਾਂ ਅੱਗੇ। ਦੇਖੋ ਕੀ ਪ੍ਰੋਸੈਸ ਹੈ। ਬਹੁਤ ਹੀ ਮਲਾਪੜੇ ਸੁਭਾਅ ਦੇ ਮਾਲਕ ਹਨ ਭਾਜੀ ਗੁਰਦੀਪ ਸਿੰਘ ਅਤੇ ਮਿਲਣਸਾਰ ਵਿਅਕਤੀ ਹਨ। ਇਹਨਾਂ ਨੂੰ ਮਿਲ ਕੇ ਵੀ ਬਹੁਤ ਖੁਸ਼ੀ ਹੋਈ। ਅਤੇ ਚਲੋ ਆਪਣੀ ਚਾਂਪ ਤਿਆਰ ਹੋ ਚੁੱਕੀ ਹੈ, ਹੁਣ ਲੱਗੇ ਨੇ ਉਹਨੂੰ ਬਣਾਉਣ। ਦੇਖਦੇ ਹਾਂ ਕੀ ਕੁਝ ਵਿੱਚ ਪਾਉਂਦੇ ਨੇ ਅਤੇ ਤੁਹਾਨੂੰ ਦਿਖਾਉਣੇ ਅੱਗੇ। ਸ਼ਾਮ ਨੂੰ ਕਿੰਨੇ ਵਜੇ ਆਉਣਾ ਨੇ? ਹਾਂਜੀ ਵੀਰ ਜੀ, ਸ਼ਾਮ ਨੂੰ ਕਿੰਨੇ ਵਜੇ ਆਉਣਾ? 5 ਵਜੇ। ਕਿੰਨੇ ਵਜੇ ਤੱਕ? ਅਸੀਂ ਖੜਦੇ ਜੀ 10 ਵਜੇ। 10 ਵਜੇ ਤੱਕ? 10 ਵੀ ਹੋ ਜਾਣੇ, 10:15 ਵਜੇ। ਡੇਲੀ ਆਉਣੇ ਹੋ? ਹਾਂ ਡੇਲੀ। ਤੁਸੀਂ ਜਦੋਂ ਵੀ ਕਿਤੇ ਨਾਭੇ ਆਵੋ ਤਾਂ ਇਹਨਾਂ ਦੀ ਚਾਂਪ ਦਾ ਟੇਸਟ ਇੱਕ ਵਾਰ ਜ਼ਰੂਰ ਕਰਕੇ ਜਾਇਓ। ਇਹਨਾਂ ਨੂੰ ਮਿਲਣ ਲਈ ਨਾਭਾ ਦਾ ਪਟਿਆਲਾ ਗੇਟ, ਜਿੱਥੋਂ ਪਟਿਆਲਾ ਜਾਣ ਲਈ ਬੱਸ ਰੁਕਦੀ ਹੈ, ਉਸ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਪੈਟਰੋਲ ਪੰਪ ਦੇ ਨਾਲ ਹੀ ਇਹਨਾਂ ਦਾ ਅੱਡਾ ਬਣਾਇਆ ਹੋਇਆ ਹੈ। ਕੋਈ ਫਿਕਸ ਪੱਕੀ ਦੁਕਾਨ ਨਹੀਂ। ਇਹ ਪਿੰਡ ਤੋਂ ਹੀ ਆਉਂਦੇ ਹਨ। ਸ਼ਾਮ ਨੂੰ 5 ਵਜੇ ਪਟਿਆਲਾ ਗੇਟ ਪਹੁੰਚ ਜਾਂਦੇ ਹਨ ਅਤੇ ਰਾਤ ਦੇ 10 ਸਵਾ 10 ਵਜੇ ਤੱਕ ਰੁਕਦੇ ਹਨ। ਬਹੁਤ ਹੀ ਵਧੀਆ ਅਤੇ ਸਵਾਦਿਸ਼ਟ ਚਾਂਪ ਬਣਦੀ ਹੈ ਇਹਨਾਂ ਕੋਲ। ਕਦੇ ਵੀ ਨਾਭੇ ਆਏ ਤਾਂ ਇਹਨਾਂ ਨੂੰ ਮਿਲ ਕੇ ਅਤੇ ਇਹਨਾਂ ਦੀ ਚਾਂਪ ਜਾਂ ਪਨੀਰ ਟਿੱਕਾ, ਸਪਰਿੰਗ ਰੋਲ ਕੁਛ ਵੀ ਖਾ ਕੇ ਜ਼ਰੂਰ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਨਵੇਂ ਬਲੌਗ ਵਿੱਚ। ਤਦ ਤੱਕ ਲਈ ਰੱਬ ਰੱਖਾ। ਧੰਨਵਾਦ।